ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁਟਾਈ ਕਰਕੇ ਤੇ ਚਲੇ ਗਏ। ਇਹ ਇਲਜ਼ਾਮ ਸਰਾਸਰ ਝੂਠ ਹੈ। ਜਦ ਵੀ ਕੋਈ ਕਹਿੰਦਾ ਨਾ ਪਹਿਲੇ ਮੁੰਡੇ ਨੂੰ ਬੁਲਾ ਲੈਂਦੀ ਹੈ, ਬਾਅਦ ਨਾਲ ਆ ਜਾਂਦੀ ਇਹਨੂੰ ਮਾਰਿਆ ਹੈ। ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਤੇ ਕੋਈ ਕਾਰਵਾਈ ਨਹੀਂ ਕਰਦੇ ਵੇ। ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ। ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਸਾਡਾ ਪੂਰਾ ਸਾਥ ਨਿਭਾਇਆ ਔਰ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕੀਤਾ। ਮੇਰੇ ਤੇ ਗਲਤ ਐਲੀਗੇਸ਼ਨ ਲਾਉਂਦੇ ਨੇ। ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਜਿਹੜਾ ਘਰ ਆ ਮੇਰੇ ਨਾਮ ਤੇ ਕੀਤਾ ਜਾਵੇ। ਨੇਹਾ, ਮੈਂ ਲੋਗਰ ਕਟਰਾ ਦੁੱਲੋ ਚਾਹ ਵਾਲੀ ਗਲੀ। ਕੀ ਗੱਲ ਹੋਈ ਹੈ? ਮੈਂ ਕੱਲ ਆਪਣੇ ਕੰਮ ਤੋਂ ਘਰੇ ਆਉਂਦੀ ਪਈ ਸੀ ਰਾਤ ਨੂੰ 8:30 ਵਜੇ। ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁਟਾਈ ਕਰਕੇ ਤੇ ਚਲੇ ਗਏ, ਭੱਜ ਗਏ ਸੀ। ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਤੇ ਕੋਈ ਕਾਰਵਾਈ ਨਹੀਂ ਕਰਦੇ ਵੇ। ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ, ਜਦਕਿ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ। ਕਿੰਨੀ ਦੇਰ ਹੋ ਗਈ ਵਿਆਹ ਕਰਾਏ ਨੂੰ? ਮੈਨੂੰ 7 ਸਾਲ ਹੋ ਗਏ, ਮੇਰੇ 3 ਬੱਚੇ ਨੇ, 2 ਬੇਟੀਆਂ 1 ਬੇਟਾ। ਅੱਛਾ, ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ? ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਵੱਲ ਰਹਿੰਦੀ ਪਈ। ਤਲਾਕ ਲਿੱਤਾ ਤੁਸੀਂ? ਹਾਂਜੀ, ਕੋਰਟ 'ਚ ਕੇਸ ਚੱਲਦਾ ਪਿਆ ਤਲਾਕ ਦਾ। ਕੋਰਟ ਕੇਸ ਲੱਗਾ ਹੋਇਆ ਤੇ ਤਾਂ ਵੀ ਇਹ ਤਾਂ? ਹਾਂਜੀ, ਇਹ 1 ਵਾਰੀ ਨਹੀਂ ਹੋਇਆ, 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ। ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਰੇ ਤੇ ਗਲਤ ਐਲੀਗੇਸ਼ਨ ਲਾਉਂਦੇ ਨੇ। ਕੀ ਐਲੀਗੇਸ਼ਨ ਲਾਉਂਦੇ ਤੁਹਾਡੇ ਕੋਲ? ਕਿੰਨ ਨਾਂ ਦੇ ਮੁੰਡੇ ਨਾਲ ਫਸੀ ਪਈ ਆ। ਕੀ ਐਲੀਗੇਸ਼ਨ ਕਹਿੰਦਾ ਹੈ? ਮੇਰੇ ਤੇ ਗਲਤ ਐਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ, ਜਦਕਿ ਜਦ ਹੈ ਤੇ ਉਹ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ, ਜਦਕਿ ਗਲਤ ਹੈ ਆਪ ਲੋਕ ਕੀ ਕਹਿੰਦੇ ਜਿਹੜੇ ਮੈਨੂੰ ਫਸਾ ਰਹੇ ਨੇ। ਹਾਂਜੀ, ਹੁਣ ਕੀ ਸਾਡੀ ਲਾਸਟ ਮੰਗ ਕੀ ਹੈ? ਮੇਰੀ ਇਹੀ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ, ਮਾਰ ਕੇ ਗਿਆ, ਮੇਰੀ ਛਾਤੀ ਨੂੰ ਹੱਥ ਪਾਇਆ, ਉਹਦੀ ਜੋ ਸਜ਼ਾ ਬਣਦੀ ਉਹਨੂੰ ਦਿੱਤੀ ਜਾਵੇ। ਨਹੀਂ ਕੁਛ ਕਰਕੇ ਫਿਰ ਅਗਲਾ ਕੀ ਚੱਕ ਹੋਏਗਾ? ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ। ਨਹੀਂ ਕੁਛ ਨਹੀਂ ਸੁਣਾਈ ਕਰਦੀ ਵੀ ਫਿਰ ਸੀਪੀ ਸਾਹਿਬ ਤੇ ਪੇਸ਼ ਹੋਗੇ ਤੇ ਫਿਰ ਕੀ ਕਰੋਗੇ? ਫਿਰ ਮੇਰੇ ਕੋ ਇਹੀ ਹੈਗਾ, ਮੈਂ ਕੁਛ ਖਾ ਕੇ ਮਰ ਜਾਣਾ, ਫਿਰ ਸਾਰੇ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ। ਹਸਬੈਂਡ ਦਾ ਕੀ ਨਾਮ ਹੈ? ਮੰਗਤ ਰਾਮ, ਕੋਟ ਖਾਲਸਾ, ਸੁੰਦਰ ਨਗਰ। ਇਹ ਇਲਜ਼ਾਮ ਸਰਾਸਰ ਝੂਠ ਹੈ। ਜਿੱਥੇ ਵੀ ਇਹ ਵਾਰਦਾਤ ਹੋਈ ਹੈ ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਇਨਕੁਆਇਰੀ ਕਰਨੀ ਚਾਹੀਦੀ ਸੀ ਕਿ ਇਹ ਵਾਰਦਾਤ ਵਾਕਈ ਹੋਈ ਸੀ। ਉੱਥੇ CCTV ਕੈਮਰੇ 'ਚ ਵਿੱਚ ਵੇਖਿਆ ਜਾਵੇ ਕਿ ਮੈਂ ਉਹਦੇ ਕੱਪੜੇ ਵਾਕਈ ਪਾੜ ਰਿਹਾ ਸੀ, ਕਿ ਮੈਂ ਉੱਥੇ ਵਾਕਈ ਉਹਨੂੰ ਹੱਥ ਪਾਇਆ ਸੀ, ਅਤੇ ਉੱਥੇ ਭਰੇ ਬਾਜ਼ਾਰ ਦੇ ਵਿੱਚ ਕੋਈ ਉਹਨੂੰ ਬਚਾਉਣ ਨਹੀਂ ਆਇਆ। ਇਸ ਦੀ ਪੂਰੀ ਤਹਿਕੀਕਾਤ ਕਰਕੇ ਫਿਰ ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦੇ ਆ ਉਹ ਸਾਨੂੰ ਮਨਜ਼ੂਰ ਹੈ। ਪਹਿਲੇ ਵੀ ਕੰਪਲੇਂਟਾਂ ਦਿੱਤੀਆਂ ਨੇ ਤੁਹਾਡੀ ਵਾਈਫ ਨੇ? ਪਹਿਲੇ ਵੀ ਕੰਪਲੇਂਟ ਦਿੱਤੀ ਆ, ਉਹ ਕੰਪਲੇਂਟਾਂ ਤੋਂ ਸਾਰਿਆਂ 'ਚ ਝੂਠੀ ਪਾਈ ਗਈ ਆ। ਇਹਨੇ ਕਈ ਵਾਰੀ ਮਾਰ ਕੁਟਾਈ ਦੀ ਮੇਰੀ ਕੰਪਲੇਂਟਸ ਪਾਈ ਆ, ਜਿਸ ਦੇ ਵਿੱਚ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਸਾਡਾ ਪੂਰਾ ਸਾਥ ਨਿਭਾਇਆ ਔਰ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕੀਤਾ, ਜਿਸ ਕਰਕੇ ਮੈਂ ਉਹਦੇ ਵਿੱਚੋਂ ਨਿਰਦੋਸ਼ ਸਾਬਿਤ ਹੋਇਆ। ਪਰ ਹੁਣ ਸੂਰੀ ਜੀ ਇਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹ ਦੇਖੋ ਜੀ, ਬਗੈਰ ਇਨਕੁਆਇਰੀ ਕੀਤੇ ਉਹਨਾਂ ਨੇ ਜੋ ਕੰਮ ਕੀਤਾ ਆ, ਮੈਨੂੰ ਨਹੀਂ ਪਤਾ ਕਿਸ ਲਈ ਕੀਤਾ ਅਤੇ ਕੀ ਦੁਸ਼ਮਣੀ ਮੇਰੇ ਤੋਂ ਕੱਢ ਰਹੇ ਆ, ਜਦਕਿ ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ, ਨਾ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਆ, ਨਾ ਮੇਰੀ ਉਹਨਾਂ ਨਾਲ ਸਾਂਝ ਗਾਂਠ ਆ। ਮੈਨੂੰ ਪਤਾ ਨਹੀਂ ਉਹ ਕਿਉਂ ਉਹਦਾ ਸਾਥ ਦੇ ਰਿਹਾ, ਔਰ ਉਹਨਾਂ ਨੂੰ ਵੀ ਪਤਾ ਆ ਕਿ ਇਹ ਲੜਕੀ ਝੂਠੀ ਆ, ਨਹੀਂ ਭਰੋਸਾ ਅਤੇ ਉਹਨਾਂ ਦੇ ਮਹੱਲੇ 'ਚ ਉਹੀ ਜਾ ਕੇ ਇਨਕੁਆਇਰੀ ਕੀਤੀ ਜਾਵੇ ਔਰ ਜਿੱਥੇ ਵਾਰਦਾਤ ਹੋਈ ਉੱਥੋਂ ਵੀ ਇਨਕੁਆਇਰੀ ਕੀਤੀ ਜਾਵੇ ਕਿ ਇਹ ਮੁੰਡੇ ਨੇ ਵਾਕਈ ਉੱਥੇ ਜਾ ਕੇ ਉਹਦੇ ਕੱਪੜੇ ਪਾੜੇ। ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਜਿਹੜਾ ਘਰ ਆ ਮੇਰੇ ਨਾਮ 'ਤੇ ਕੀਤਾ ਜਾਵੇ, ਫਿਰ ਮੈਂ ਆਵਾਂਗੀ ਜਾਂ ਅੱਡ ਦਿੱਤਾ ਜਾਵੇ। ਮੈਂ ਅੱਡ ਕਿਰਾਏ 'ਤੇ ਜਾਣ ਨੂੰ ਤਿਆਰ ਹਾਂ ਅਤੇ ਮੈਂ ਅਜੇ ਵੀ ਇੰਨੀਆਂ ਗਲਤੀਆਂ ਉਹਦੀਆਂ ਮਾਫ਼ ਕਰਨ ਦੇ ਬਾਵਜੂਦ ਵੀ ਉਹਨੂੰ ਰੱਖਣ ਲਈ ਤਿਆਰ ਹਾਂ। ਪੁਲਿਸ ਪ੍ਰਸ਼ਾਸਨ ਕੋਲ ਮੈਂ ਇਹੀ ਮੰਗ ਕਰਨਾ ਚਾਹਾਂਗਾ ਕਿ ਜੋ ਵੀ ਲੋਕ ਉਹਨੂੰ ਭੜਕਾ ਰਹੇ ਆ ਉਹਨਾਂ ਦਾ
ਵਿਰੋਧ ਕੀਤਾ ਜਾਵੇ ਔਰ ਇਹਨੂੰ ਮੇਰੇ ਨਾਲ ਘਰ ਮੇਰਾ ਵਸਾਇਆ ਜਾਵੇ। ਮੇਰਾ ਨਾਮ ਨੀਲਮ ਹੈ, ਮੈਂ ਕਟਰਾ ਦੁੱਲੋ ਦੀ ਨਿਵਾਸੀ ਹੈ ਅਤੇ ਇੱਥੋਂ ਦੀ ਪ੍ਰਧਾਨ। ਨੇਹਾ ਉਰਫ ਮੰਗਤ ਦੋਨੋਂ ਮੀਆਂ ਬੀਵੀ ਹੈ, ਨੇਹਾ ਦੇ 3 ਬੱਚੇ ਹੈ ਜਿਹਦੇ 'ਚ 2 ਮੁੰਡੇ, ਇੱਕ ਮੁੰਡਾ ਅਤੇ 2 ਕੁੜੀਆਂ ਦੀਆਂ, ਬਿਲਕੁਲ ਛੋਟੇ ਛੋਟੇ ਬੱਚੇ ਹੈ, ਕੋਈ ਵੱਡੇ ਉਮਰ ਦੇ ਵੀ ਨਹੀਂ ਹੈ। ਮਤਲਬ ਕਿ ਇੱਕ ਤਾਂ ਛੋਟਾ ਬੱਚਾ 2-2.5 ਸਾਲ ਦਾ ਹੋਣਾ ਮੁੰਡਾ, ਜਿਹੜਾ ਉਹਨੇ ਤਾਂ ਮਾਂ ਦੀ ਸ਼ਕਲ ਵੀ ਨਹੀਂ ਵੇਖੀ। ਦੇਖੋ ਜੇ ਕੱਪੜੇ ਫਾੜੇ ਹੁੰਦੇ, ਜੇ ਸੈਕਸੁਅਲ ਹਰਾਸਮੈਂਟ ਕਰਨੀ ਹੁੰਦੀ ਤਾਂ ਮੁਹੱਲੇ ਵਿੱਚ ਖੜ੍ਹੇ ਹੋ ਕੇ ਕਰਨੀ ਸੀ, ਉਹਨੇ ਘਰ ਦੇ ਵਿੱਚ ਕਰਨੀ ਸੀ। ਉਹਦਾ ਘਰ ਜਾਂਦਾ ਉੱਥੇ ਅਸੀਂ ਮੰਨਦੇ ਵੀ ਹਾਂ ਜੀ ਘਰ ਦੇ ਵਿੱਚ ਮੁੰਡਾ ਗਿਆ, ਘਰ ਦੇ ਵਿੱਚ ਤੁਹਾਨੂੰ ਐਂਟਰੀ ਨਹੀਂ ਹੁੰਦੀ, ਅਸੀਂ ਆਪ ਹੀ ਨਹੀਂ ਇੱਥੇ ਵੜਨ ਦਿੰਦੇ। ਪਹਿਲੇ ਆਮ ਮੁੰਡੇ ਨੂੰ ਬੁਲਾ ਲੈਗੀ, ਕਿਉਂ ਬੁਲਾਉਂਦੀ ਹੈ, ਕਿਉਂ ਉਹਨੂੰ ਬੁਲਾਉਂਦੀ ਹੈ ਘਰ ਵਾਲਿਆਂ ਨੂੰ, ਜਦ ਤੇਰਾ ਲਿੰਕ ਹੀ ਨਹੀਂ ਹੈ। ਜਦ ਅਸੀਂ ਕਿਹਾ 8 ਵਾਰੀ ਫੈਸਲੇ ਇਹਦੇ ਕੀਤੇ ਹੈ, ਹਰ ਥਾਣੇ ਵਿੱਚ ਫੈਸਲੇ ਕੀਤੇ ਦੇ, ਇਹਨੂੰ ਕਿਹਾ ਕਿ ਤੂੰ ਨਹੀਂ ਰਹਿਣਾ, ਲਿਖ ਕੇ ਦੇ ਦੇ। ਹਾਂ ਉਸ ਤੋਂ ਬਾਅਦ ਤੈਨੂੰ ਮੁੰਡਾ ਹਰਾਸਮੈਂਟ ਕਰਦਾ ਹੈ ਜਾਂ ਕੋਈ ਤੰਗ ਕਰਦਾ, ਫਿਰ ਅਸੀਂ ਮੁੰਡੇ ਨੂੰ ਪੁੱਛਾਂਗੇ ਹਾਂ ਵੀ ਤੇਰਾ ਤਲਾਕ ਹੋ ਗਿਆ, ਹੁਣ ਤੂੰ ਕਿਉਂ ਉਹਦੇ ਵੱਲ ਤੱਕਦਾ ਹੈ। ਜਿੰਨੀ ਦੇਰ ਤੱਕ ਦੋਨੋਂ ਹਸਬੈਂਡ ਵਾਈਫ ਹੈ, ਅਸੀਂ ਮੁੰਡੇ ਨੂੰ ਰਾਈਟ ਅਸੀਂ ਨਹੀਂ ਕਹਿ ਸਕਦੇ ਹਾਂ ਵੀ ਤੂੰ ਕਿਉਂ ਕੁੜੀ ਦੇ ਮਗਰ ਜਾਂਦਾ ਹੈ, ਕਿਉਂਕਿ ਉਹਦਾ ਹਸਬੈਂਡ ਹੈ, ਉਹਦਾ ਰਾਈਟ ਹੈ, ਉਹ ਆ ਸਕਦਾ ਹੈ, ਉਹਨੂੰ ਪੁੱਛ ਸਕਦਾ ਹੈ ਤੂੰ ਕਿੱਥੋਂ ਆਈ ਹੈ, ਕਿੱਥੋਂ ਗਈ ਹੈ। ਜਿੰਨੀ ਦੇਰ ਕੋਈ ਐਜ਼ ਵਾਈਫ ਹੈ ਪ੍ਰੈਜੈਂਟ, ਮੁੰਡੇ ਦੀ ਕੀ ਹੈ ਵੈਸੇ, ਤੁਸੀਂ ਵੀ 8 ਵਾਰ ਫੈਸਲੇ ਕਰਾ ਚੁੱਕੇ। ਅਸੀਂ ਇਹੀ ਫੈਸਲੇ ਮਾਰ ਕੁਟਾਈ ਮਾਰ ਕੁਟਾਈ, ਜਦ ਵੀ ਕੋਈ ਫੈਸਲਾ ਹੁੰਦਾ ਪਹਿਲੇ ਮੁੰਡੇ ਨੂੰ ਬੁਲਾ ਲੈਂਦੀ ਹੈ, ਬਸ ਨਾਲ ਆ ਜਾਂਦੀ ਕਿ ਮੈਨੂੰ ਮਾਰਿਆ ਹੈ। 8 ਫੈਸਲਿਆਂ ਦੇ ਵਿੱਚ ਬਾਰ ਬਾਰ ਇਹੀ ਕੰਪਲੇਨ, ਹਰ ਥਾਣੇ 'ਤੇ ਇਹੋ ਹੀ ਕੰਪਲੇਨ। ਤੁਸੀਂ ਲੋਹਰੀਗੜ੍ਹ ਥਾਣੇ ਚਲ ਜਾਓ, ਸਿਵਲ 'ਚ ਚਲ ਜਾਓ, ਲਾਣੂ ਸਟੋਰ ਚਲ ਜਾਓ, ਉੱਥੇ ਵੀ ਇਹਨਾਂ ਦੇ ਫੈਸਲੇ ਹੋਏ ਆ। ਕੋਈ ਇਹੋ ਜਿਹੀ ਜਗ੍ਹਾ ਨਹੀਂ, ਕੋਈ ਇਹਨਾਂ ਨੇ ਲੀਡਰ ਨਹੀਂ ਛੱਡਿਆ ਜਿਹਨਾਂ ਕੋਲ ਨਾ ਗਈਆਂ ਹੋਣ, ਅੱਜ ਤਾਂ ਖੁਦ ਤੰਗ ਆ ਗਏ ਇਹਨਾਂ ਕੋਲੋਂ। ਜਦ ਤਾਂ ਛੱਡ ਕੇ ਸਿਆਪਾ ਮੁਕਾਵੇ, ਛੱਡ ਦੇਵੇ ਉਹਨੂੰ, ਉਸ ਤੋਂ ਬਾਅਦ ਉਹ ਹਰਾਸਮੈਂਟ ਕਰਦਾ, ਫਿਰ ਉਹ ਹੁਕਮ ਜੁਰਮ ਦਾ ਹੁਕਮ ਹੈਗਾ, ਫਿਰ ਅਸੀਂ ਕਹਿ ਸਕਦੇ ਹਾਂ ਹਾਂ ਬਈ ਹੁਣ ਤੂੰ ਜੁਰਮ ਕੀਤਾ, ਹੁਣ ਤੂੰ ਸਜ਼ਾ ਦਾ ਭਾਗੀਦਾਰ ਹੈ। ਹੁਣ ਮੰਗਤ ਰਾਮ ਬਾਰੇ, ਤੁਸੀਂ ਮੰਗਤ ਰਾਮ ਦੇ ਹੱਕ ਵਿੱਚ ਖੜੇ ਹੋ। ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ ਸਿਰਫ ਇਨਸਾਫ ਦੇ ਹੱਕ 'ਚ ਖੜੀ ਹੈ, ਕਿਉਂਕਿ ਨਾ ਮੈਂ ਮੰਗਤ ਰਾਮ ਨੂੰ ਜਾਣੀ ਹੈ ਅਤੇ ਨਾ ਮੈਂ ਨੇਹਾ ਨੂੰ ਜਾਣੀ ਹੈ। ਮੈਂ ਇੱਕ ਮੁਹੱਲੇ ਦੇ ਪ੍ਰਧਾਨ ਦੇ ਅਹੁਦੇ 'ਤੇ ਕਹਿ ਰਹੀ ਹਾਂ, ਜੋ ਮੁਹੱਲੇ ਵਿੱਚ ਹੋ ਰਿਹਾ ਹੈ ਨਜਾਇਜ਼ ਹੋ ਰਿਹਾ ਹੈ। ਤੁਹਾਡਾ ਕਹਿਣ ਦਾ ਮਤਲਬ ਹੈ ਕਿ ਨੇਹਾ ਨੇ ਜੋ ਵੀ ਇਲਜ਼ਾਮ ਲਗਾਏ ਨੇ ਉਹ ਝੂਠੇ ਝੂਠੇ ਹੈ, ਅਸੀਂ ਇਲਜ਼ਾਮ ਨੂੰ ਨਹੀਂ ਮੰਨਦੇ। ਜਦ ਅਸੀਂ ਖੁਦ ਕਹਿੰਦੇ ਹਾਂ ਕਿ ਤੂੰ ਉਹਨੂੰ ਛੱਡ ਦੇ, ਕਿਉਂ ਨਹੀਂ ਛੱਡਦੀ, ਕਿਉਂ ਉਹਨੂੰ ਰਸਤੇ 'ਚ ਬੁਲਾਉਂਦੀ ਹੈ, ਕਿਉਂ ਉਹਨੂੰ ਆਪਣੇ ਬੁਲਾਉਂਦੀ ਆਪਣੇ ਨਾਲ, ਕਿਉਂ ਲੈ ਕੇ ਆਉਂਦੀ ਮੁਹੱਲੇ ਦੇ ਵਿੱਚ, ਕਾਰਨ ਕੀ ਹੈ ਉਹਦਾ? ਇੰਨੇ ਕਾਰਨ ਉਹਨੂੰ ਉਹ ਦੱਸੇ ਜੀ ਨਾ, ਉਹ ਦੱਸੇ ਜਦ ਅਸੀਂ ਉਹਨੂੰ ਕਿਹਾ ਤੂੰ ਛੱਡ ਦੇ ਆਪਣੇ ਘਰ ਵਾਲੇ ਨੂੰ, ਕਿਉਂ ਨਹੀਂ ਛੱਡਦੀ ਉਹ, ਫਿਰ ਚਾਹੁੰਦੀ ਕਿ ਆਪਾਂ ਦੱਸੇ, ਜੇ ਲੈਣਾ ਕੁਛ ਤਦ ਵੀ ਦੱਸੇ, ਨਹੀਂ ਲੈਣਾ ਤਦ ਵੀ ਦੱਸੇ, ਕਿਉਂਕਿ ਇਹਨਾਂ ਦੋਨਾਂ ਦੀ ਲੜਾਈ ਵਿੱਚ ਬੱਚੇ ਪਿਸ ਰਹੇ ਨੇ, ਬੱਚੇ ਪਿਸ ਰਹੇ, ਬੱਚੇ ਦਾ ਕੀ ਕਸੂਰ ਹੈ? ਮਾਂ ਪਿਓ ਦੀ ਲੜਾਈ 'ਚ ਬੱਚੇ ਦਾ ਕੀ ਕਸੂਰ ਹੈ? ਉਹ ਬੱਚੇ ਨੇ ਕੀ ਵੇਖਿਆ ਹੈ? ਅੱਜ ਬੱਚੇ ਛੋਟੇ, ਕੱਲ੍ਹ ਬੱਚੇ ਵੱਡੇ ਵੀ ਹੋਣਾ ਹੈ, ਉਹਨਾਂ 'ਤੇ ਕੀ ਬੀਤੇਗੀ ਕਿ ਸਾਡੇ ਮਾਂ ਪਿਓ ਨੇ ਇਹੋ ਜਿਹੇ ਕਰਮ ਕੀਤੇ ਹੈ? ਇੱਕ ਲੜਕੀ ਹੈ ਨੇਹਾ ਨਾਂ ਦੀ, ਇਹ ਕੋਟ ਖਾਲਸਾ 'ਚ ਵਿਆਹੀ ਹੋਈ ਆ 7 ਸਾਲ ਤੋਂ, 2 ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਣ ਹੋਈ ਆ, ਮਤਲਬ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ। ਇਸਦੇ 3 ਬੱਚੇ ਹਨ, 2 ਲੜਕੀਆਂ, ਇੱਕ ਲੜਕਾ ਹੈ, ਛੋਟੇ ਛੋਟੇ ਬੱਚੇ 3 ਹੀ। ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਕੁੱਟਮਾਰ ਕਰਕੇ ਗਿਆ, ਇਹਦਾ ਮੈਡੀਕਲ ਕਰਵਾਇਆ, ਬਾਕੀ ਰਿਜ਼ਲਟ ਆਉਣਾ ਬਾਕੀ ਆ, ਜੋ ਰਿਜ਼ਲਟ ਆਏਗਾ ਕਾਰਵਾਈ ਕੀਤੀ ਜਾਵੇਗੀ।